खेत नी होने झिंझा मेले खाड़े किथे बकरे भड़क ललकारे किथे मक्कियां खरवां कपाहां चरियां टेडियां पग्गां ते मुछां खड़ियां बौलियां मखणियां नाले पिनियां सुरमा पा के अखां बिनियां हाए जंदरे हल सुहागे कईयां कलाड़ी नाल कमाल नी होना हो छड परे मेरा जी नहीं लगना सुरगा विच पंजाब नहीं होना। ਸੀ ਕੱਲ ਸਰਸਰੀ ਜੀ ਗੱਲ ਕੀਤੀ ਉੱਥੇ ਬੈਠਣ ਡੇਰੇ ਤੇ ਵੀ ਯਾਰ ਵੇਲਣਾ ਤੇ ਗੇਰ ਇੱਕੋ ਕ੍ਰਿਕਟ ਜੇ ਲੱਗਾ ਹੋਵੇਗਾ ਆਪਣੇ ਪਿੰਡ ਸਾਡੇ ਬਾਬੇ ਨੇ 57 ਢਾਰੀਆਂ ਗਣਾ ਸੀ। ਅੱਛਾ ਹਾਂ ਉਹਨੇ ਕਿਹਾ ਲੁੜਕਿਆਂ ਦੀ ਢਾਰੀ ਰਾਣਿਆਂ ਦੀ ਢਾਰੀ ਜੱਟਾਂ ਦੀ ਢਾਰੀ ਜਿੱਥੇ ਮਰਜ਼ੀ ਕਹਿੰਦਾ ਆਹ 57 ਢਾਰੀਆਂ ਨੇ ਕਹਿੰਦੇ ਮੋਟਰਵੇ ਦੇ ਨਾਲ ਨਾਲ ਹਰਲਾਂ ਦੀ ਢਾਰੀ ਵਿੱਚ ਚਲੇ ਜਾਓ ਉੱਥੇ ਵੀ ਲੱਗਿਆ ਹਰ ਚੀਜ਼ ਕਢਾੜੀ ਵੀ ਲੱਗੀ ਗੇਰ ਵੀ ਲੱਗਿਆ। ਜੇ ਤੁਸੀਂ ਪੰਜਾਲੀ ਦਾ ਤੁਹਾਨੂੰ ਨਾਂ ਪਤਾ ਹੋਵੇ ਤੇ ਇਹ ਪੰਜਾਲੀ ਜਿਹਨੂੰ ਨਾਂ ਪਤਾ ਹੋਵੇ ਇਹਨਾਂ ਦੋ ਢੱਗੇ ਜੋੜੀ ਦੇ ਢੱਗੇ ਜੋੜ ਕੇ ਫਿਰ ਘੁੰਮਦੇ ਆ ਗੇਰ ਤੇ ਫਿਰ ਵਿੱਚ ਲਾਈਦਾ ਇੱਥੇ ਗੰਨਾ ਤੇ ਆਹ ਨਿਕਲੀ ਆ ਰੋ ਚਾਚਾ ਤਿਆਰੀ ਜੇ ਹੁਣ ਜੀ ਰੰਬੇ ਤੇ ਰੰਬਾ ਚੱਲੂ ਹੁਣ ਗੰਡ ਗੰਡ ਚ ਨਾ ਚੱਲ ਲਿਆ ਹਾਂਜੀ ਹੁਣ 50 ਰੁਪਏ ਕੱਪ ਆ ਕਿਉਂਕਿ ਚੜਦੇ ਵਾਲੇ ਵੱਲੋਂ ਆਏ ਨੇ ਨਾ ਫਿਰ ਚੜਦਾ ਹੀ ਰੇਟ ਹੋਊਗਾ। ਅੱਛਾ ਚਲੋ ਚੜਦਾ ਹੀ ਰੇਟ ਲਾ ਦਿਓ ਕਮਿਸ਼ਨ जट ने तीर कमानो छड़िया हां छड़िया करके उपर वल ते आन ਜਿਹੜਾ ਜਿੱਤਿਆ ਅਸੀਂ ਖਾਣਾ ਹੈ। ਅਸਲਾਮ ਵਾਲੇਕੁਮ ਸਾਰੇ ਦੋਸਤਾਂ ਨੂੰ ਅੱਜ ਦੇ ਇੱਕ ਹੋਰ ਵਲੌਗ 'ਚ ਤੁਹਾਡੇ ਰੂਬਰੂ। ਅੱਜ ਫਿਰ ਅਸੀਂ ਆ ਪਹੁੰਚੇ ਚਾਰ ਚੱਕ ਜੇਬੀ ਹਜਰਾ ਦੇ ਪਿੰਡ। ਉਸ ਤੋਂ ਬਾਅਦ ਦੋ ਤਿੰਨ ਹੋਰ ਜਗ੍ਹਾ 'ਤੇ ਜਾਣਾ ਕਿਉਂਕਿ ਅੱਗੇ ਸੀ ਆਇਆ ਸਾਂ ਗੁਰਚੇਤ ਵੀਰ ਨੇ ਮਿਲਣਾ ਸੀ। ਜਿਹੜੇ ਦੋਸਤ ਵੀ ਆਉਂਦੇ ਨੇ ਉਹ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਸਾਰੇ ਜਿਹੜੇ ਆਪਣੇ ਮੁੰਡੇ ਨੇ ਵਕਾਰ ਹੋ ਗਿਆ ਅੰਜਮ ਹੋ ਗਿਆ ਕਿ ਸਾਰਿਆਂ ਨੂੰ ਮਿਲਿਆ ਜਾਵੇ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਮਿਲਣ ਦਾ ਚਾਹੁੰਦਾ। ਇਸੇ ਤਰ੍ਹਾਂ ਹੀ ਰਿਪਨ ਖੁਸ਼ੀ ਸੁਣਾਉਂਦੇ ਵੀ ਜ਼ਰੂਰ ਮਿਲਣਾ ਜੇਬੀ ਨੂੰ ਹਜਰਾ ਨੂੰ ਮਿਲਣਾ। ਅਤੇ ਅਸੀਂ ਅੱਜ ਫਿਰ ਸਵੇਰੇ ਸਵੇਰੇ ਨਿਕਲੇ ਸਾਂ ਇੱਧਰ ਆਏ ਸਾਂ ਉਹਦੇ ਪਿੰਡ ਇੱਥੋਂ ਨਿਕਲ ਕੇ ਅੱਗੇ ਵੀ ਜਾਵਾਂਗੇ ਹੋਰ ਦੋ ਜਗ੍ਹਾਵਾਂ 'ਤੇ। ਅਤੇ ਤੁਹਾਨੂੰ ਅੱਜ ਦਾ ਵਲੌਗ ਜਿਹੜਾ ਵਹਾਵਾਂ ਕੀ ਕੁਛ ਹੋਣ ਵਾਲਾ ਕਿਵੇਂ ਕਿਵੇਂ ਹੋਣ ਵਾਲਾ ਕੁੱਕੜਾਂ ਦੀ ਲੜਾਈ ਵੀ ਤੁਹਾਨੂੰ ਵਿਖਾਉਣੀ ਅੱਜ ਕਿਉਂਕਿ ਜੇਬੀ ਦੇ ਪਿੰਡ ਜਿਹੜੇ ਕੁੱਕੜ ਬੜੇ ਲੜਾਉਂਦੇ ਮੁੰਡੇ ਨੇ। ਅਤੇ ਅੱਗੇ ਜਾਣਾ ਫਿਰ ਆਪਾਂ ਮਿਰਜ਼ਾ ਸਾਹਿਬਾ ਦੇ ਦਰਬਾਰ ਵੀ ਇੱਕ ਹੋਰ ਜਗ੍ਹਾ 'ਤੇ ਜਾਣਾ ਉਹ ਵੀ ਤੁਹਾਨੂੰ ਅੱਜ ਦੇ ਵਲੌਗ 'ਚ ਵੇਖਣ ਨੂੰ ਮਿਲੂਗੀ। ਤਾਂ ਪਹਿਲਾਂ ਆਪਾਂ ਜੇਬੀ ਕੋਲ ਪਹੁੰਚ ਗਏ ਉਹਨਾਂ ਨਾਲ ਮਿਲਦੇ ਹਾਂ। ਨਹੀਂ ਤੇ ਇੱਕ ਹੋਰ ਕੰਮ ਕਰ ਲਈਏ ਆਪਾਂ ਲੜਾ ਹੀ ਮਿਰਜ਼ਾ ਲਈਏ ਕਿਉਂਕਿ ਮੈਂ ਦੱਸਦਾ ਇਹ ਬਣਿਆ ਅੱਜ ਮਿਰਜ਼ਾ ਵੇਖੋ ਨਾ ਰਿਪਨ ਬਣਿਆ ਮਿਰਜ਼ਾ ਤੇ ਜੇਬੀ ਆਂਦਾ ਵੀ ਕੁੱਕੜਾਂ ਲੜਾਈ ਵੀ ਹੈ ਮਿਰਜ਼ੇ ਦਾ ਕੀ ਡਾਇਲੌਗ ਹੈ ਡਾਇਲੌਗ ਹੈ ਸਾਡੇ ਡਾਇਲੌਗ ਦੀ ਡਿਲੀਵਰੀ ਹੈ ਜਿਹੜੀ ਉਹ ਸਾਡੇ ਚੈਨਲ ਤੇ ਦੇਖੋਗੇ। ਇੱਕ ਕਿਉਰਿਓਸਿਟੀ ਰਹਿਣੀ ਉਧਰ ਵੇਖਿਓ ਹਾਂ ਵੀ ਡਿਲੀਵਰੀ ਕੀ ਹੈ ਡਾਇਲੌਗ ਵੀ ਲੜਾਉਣਾ ਕਿਨੂੰ ਹੈ ਇਹ ਨਾ ਅਸਲ ਚ ਕੀ ਹੈ ਜਿਹੜਾ ਬਾਈ ਦਾ ਚੈਨਲ ਹੈ ਬਿਹਾਈਂਡ ਦੀ ਸੀਨਸ ਹੈ ਬਿਹਾਈਂਡ ਦੀ ਸੀਨ ਚ ਕੀ ਕੁਝ ਚੱਲ ਰਿਹਾ ਹੈ ਠੀਕ ਹੈ ਡਾਇਲੌਗ ਸੁਣਾਤਾ ਫਿਰ ਪ੍ਰੋਗਰਾਮ ਤੋਂ ਵੜ ਗਿਆ। ਹਾਂ ਜਰਾ ਤੁਹਾਡੇ ਪਿੰਡਾਂ ਦੇ ਖੇਤ ਵੇਚਣ ਵੀ ਆਉਂਦੇ? ਹਾਂਜੀ ਹਾਂਜੀ ਸ਼ਹਿਰ ਦੂਰ ਪੈਂਦਾ ਨਾ ਜੀ ਇੱਥੋਂ। ਅੱਛਾ ਤੇ ਇਸ ਕਰਕੇ ਇੱਥੇ ਖੇਸ ਦਰੀਆਂ ਭਾਂਡੇ ਵਰੀਆ ਸਮਾਨ ਵਾਲੇ ਸਾਰੇ ਚੂੜੀਆਂ ਵਾਲੀਆਂ ਮਾਈਆਂ ਕੁੜੀਆਂ ਚੜਾਉਂਦੀਆਂ ਚੂੜੀਆਂ ਉਹ ਸਾਰੇ ਆਉਂਦੇ ਆ ਇੱਥੇ। ਲਾਹ ਮਾਈ ਆਵਾਜ਼ ਕਿਸ ਤਰ੍ਹਾਂ ਲਾਉਂਦੇ? ਮਾਂ ਜੀ ਇੱਕ ਆਵਾਜ਼ ਲਾ ਦਿਓ ਜਿਵੇਂ ਤੁਸੀਂ ਖੇਸ ਦੀ ਆਵਾਜ਼ ਅੱਗੇ ਲਾਈ ਇੱਧਰ ਮੂੰਹ ਕਰਕੇ ਚਾਦਰਾਂ ਵਾਲੇ ਖੇਸ
ਇਹ ਖੇਸ ਕਿਸੇ ਦੇ ਨੇ ਕਮਿਸ਼ਨ ਦੇ ਹਾਂ ਤੁਸੀਂ ਜਿੰਨੇ ਵੇਚਣ ਉਤਨਾ ਕਮਿਸ਼ਨ ਤੁਹਾਡਾ ਆਲਾ ਠੀਕ ਚਲੋ ਮਾਂ ਜੀ ਅੱਲਾ ਪਾਕ ਤੁਹਾਨੂੰ ਰਿਜ਼ਕ ਦੇਵੇ ਆ ਲੈ ਲਿਓ ਹਾਂ ਜੀ ਕਮਿਸ਼ਨ ਤੁਹਾਡਾ ਕਮਿਸ਼ਨ ਇਹ ਤੁਹਾਡਾ ਕਮਿਸ਼ਨ ਇੱਕ ਆਵਾਜ਼ ਲਾ ਦੇ ਬਸ ਇੱਕ ਹੀ ਦੀ डग्या जिदा लाइक मैं चालू करवा गया अच्छा मैं विलना चालू कर दे गेर भी पठे रख ला जिले आने ना बंदे ओले कुतरने शुरू करी खतरनाक ही धरती है पूरा बनाया जगाड़ हाले तक सेम उही है बलदा आली जड़ा पठे कुतरन आला भी जे शाम नूं आउंदे ते आपां पठे कुतरदे विखा देणे इह नाल ही डे जे गुड़ पीड़न चाचू नी डे गुड़ पीड़न अच्छा को पाया छोटा छोटा तो नहीं पाया रंग कार्ड आला कुछ नहीं पाया हाय दे जे रंग कार्ड नहीं पाया थोड़ा जा पाईदा माड़ा जा हां माड़ा जा चिट्टा कर ली हां नहीं ये पौना ही पेंदा आवाज बाज दा कोड़ा कर देंदे है ना पा पा के कोड़ा है कोड़ा नहीं बस रोटी है ये रोटी है नहीं रोटी खानी है हैगी होनी है पोछा दे गोड़ना रोटी खानी आंदी कुड़िया दी चाचा लिया चूरा ला लस्सी आखो जी चाचे ने रखी नाल लस्सी जदों भी तेल लगे या मगा भरिया लस्सी खिंच जांदे वाह देसी माहौल है पूरा मैं तेनू ना दूजे पास विखा के लिया चुम्मा सेम इन्हें रखिया सारा पिछड़ा जगाली ढगे वाली है पंजाली जे तुसी पंजाली ना तेनू ना पता हो पंजाली जिन्हू ना पता होना दो ढगे जोड़ी दे ढगे जोड़ के फिर घूमते घेरते फिर वे चलाई दा इत्थे गन्ना ते आ निकली है रो ठीक है आ भी वेखो इन्हें ढगे वाली देसी रखी है और सुहागी पई है और ढगे ने असी बलद भी आंदे ढगे साढ़े ढगे आंदे आ गोडी गुडी करन लई मछिटी चाची लगी है उतो लाउन वास्ते मैल पहला तो भी दूजा होंदा सी ना लकड़ आला जिहड़ा लोहे दा लाया हुण चाचा गंड ते आ ना गंड ते ओ है पहला लकड़ दा होंदा सी
ਇਹਨਾਂ ਨੂੰ ਨੀ ਪਤਾ, ਸਾਨੂੰ ਤੇ ਪਤਾ, ਅਸੀਂ ਤੇ ਆਪ ਕੱਢਦੇ ਆ ਹੁਣ 2-4 ਸਾਲ ਹੋਏ ਬੰਦ ਕੀਤਾ। ਇੰਡੀਆ ਨੂੰ ਨੀ ਪਤਾ ਸਾਡੇ ਤੇ ਹੈਗਾ ਹੀ ਆ। ਆ ਚਾਚਾ ਕਿਉਂ ਆ? ਕਿੰਨੇ ਕਿਲੋ ਵਾਲੀ ਕੱਢਦੇ ਪੱਤ? ਆਪਣੀ ਮਰਜ਼ੀ ਹੈ, ਜਿੰਨੀ ਵਾਲੀ ਮਰਜ਼ੀ ਕੱਢ ਲਓ। ਅੱਛਾ, 10 ਕਿਲੋ 15 ਕਿਲੋ 20 ਕਿਲੋ ਕੱਢਦੇ। ਠੀਕ ਹੈ। 12-13 ਚਾਚਾ ਹੱਥ ਫਾਈ ਜਰਾ ਆਪਣੇ। ਆ ਚਾਚੇ ਦੇ ਲੋਹੇ ਵਰਗੇ ਹੱਥ ਆ, ਵੇਖ ਲਵਾਂ। ਠਾ ਆ ਵਲੈਤੀ ਮਿੱਠਾ ਲਓ, ਖਾਓ ਤੁਸੀਂ। ਨਹੀਂ ਤੁਸੀਂ ਖਾਓ ਪਹਿਲਾਂ, ਫਿਰ ਅਸੀਂ ਖਾਵਾਂਗੇ। ਆ ਚਾਚਾ ਤੂੰ ਵੀ ਖਾਓ ਜਰਾ। ਵਾਹ ਵਾਹ ਵਾਹ, ਸਵਾਦ ਆਜੂਗਾ। ਤੁਸੀਂ ਵੀ ਲਓ ਚਾਚੀ। ਆਪਣੇ ਇਹਨਾਂ ਬਣਾਇਆ ਨਿੱਕਾ ਜਿਹਾ ਟੋਭਾ ਡੰਗਰ ਡੁੰਗਰ ਨਵਾਉਣ ਲਈ, ਤੇ ਸ਼ਿਕਾਰੀ ਵੀ 3 ਰੱਖੇ ਆ। ਆਹ ਚੌਥਾ ਸ਼ਿਕਾਰੀ, ਚੌਥਾ, 4 ਓਏ, 4 ਸ਼ਿਕਾਰੀ ਰੱਖੇ। ਵਾਹ, ਨਲਕਾ ਨੁਲਕਾ ਲਾਇਆ ਪੁਰਾਣਾ ਹੀ। ਹਾਂ ਧੋਲਾ ਮੈਂ ਮਿਠਾਈ ਵਾਲਾ। ਆਹ ਵੇਖੋ ਨਾ, ਪੁਰਾਣਾ ਦੇਸੀ ਜੁਗਾੜ ਨਾਲ ਪੂਰਾ ਰੱਖਿਆ। ਆਹ ਡੰਗਰਾਂ ਵਾਲੀ ਆ, ਆਹ ਕਾੜਾ ਕੂੜੇ ਵਾਲੀ, ਅਤੇ ਆਹ ਬੰਦਿਆਂ ਵਾਲੀ ਆ, ਆਹ ਧਾਰਾਂ ਵਾਲੀ ਬਾਲਟੀ। ਆਪੇ ਹੁਣ ਖੁਸ਼ੀ ਬਣਾਊਂਗੀ ਚਾਹ। ਗੋਪਿਆਂ ਦਾ ਤੁਹਾਨੂੰ ਨਾਂ ਪਤਾ ਹੋਵੇ, ਇਹ ਮਤਲਬ ਵੀ ਢੱਗਿਆਂ ਦੇ, ਇਹ ਵੀ ਆ ਨਾ ਬਣਾਏ ਆ। ਆਹ ਤੇ ਆ ਚਮੜੇ ਦੇ, ਪਿਓਰ ਚਮੜਾ। ਆਹ ਜਿਹੜੇ ਉਹ ਦੂਜੀ ਟਾਇਰ ਦੇ ਆ, ਆਹ ਟਾਇਰ ਦੇ, ਆਹ ਟਾਇਰ ਦੇ ਆ ਖੋਪੇ। ਇਹ ਖੋਪੇ ਦੀ ਢੱਗਿਆਂ ਨੂੰ ਲਾ ਕੇ ਤੇ ਫਿਰ ਜੋੜਦੇ, ਫਿਰ ਉਹ ਘੁੰਮਦੇ ਰਹਿੰਦੇ ਆ, ਘੁੰਮਦੇ ਰਹਿੰਦੇ। ਤੇ ਇਹ ਮੈਂ ਤੁਹਾਨੂੰ ਲੈਲਪੁਰ ਦੱਸਣ ਡਿਆ ਵੀ ਲੈਲਪੁਰ ਵਿਖਾਉਣ ਡਿਆ, ਤੇ ਸਬਜ਼ੀਆਂ ਸੁਬਜ਼ੀਆਂ ਇਹਨਾਂ ਨੇ ਔਰਗੈਨਿਕ ਸਾਰਾ ਕੁਛ ਇਹਨਾਂ ਨੇ ਇੱਥੇ ਆਪ ਹੀ ਲਾਇਆ। ਅਲੱਗ ਹੀ ਇਹਨਾਂ ਨੇ ਛੋਟੀ ਜਿਹੀ ਬਣਾਈ ਆ, ਕੀ ਕਹਿੰਦੇ ਹੁੰਦੇ, ਡੰਗਰ ਨਵਾਉਣ ਲਈ, ਪਾਣੀ ਪਿਆਉਣ ਲਈ ਚੋਭਾ ਛੱਪੜੀ ਛੋਟੀ ਜਿਹੀ। ਉਹ ਥੋਮ ਲੱਗਾ, ਮੂਲੀਆਂ ਲੱਗੀਆਂ ਹੋਈਆਂ, ਥੋਮ, ਮੂਲੀਆਂ, ਅਮਰੂਦ ਵੀ ਆ, ਅਮਰੂਦ ਵੀ ਆ, ਕੇਲੇ ਵੀ ਆ। ਇਹਨਾਂ ਨੂੰ ਬਾਹਰ ਨਹੀਂ ਕਿਤੇ ਜਾਣਾ ਪੈਂਦਾ ਮੈਨੂੰ ਲੱਗਦਾ। ਸਿਸਟਮ ਚਲਾ ਲੈਂਦੇ ਸਾਰਾ, ਆਪਣਾ ਸਿਸਟਮ ਆਪੇ ਹੀ ਚਲਾਇਆ। ਕੱਦੂ ਵੀ ਹੋ ਪਿਆ, ਹਾਂ ਕੱਦੂ। ਸੋ ਮੈਂ ਦੱਸਣੇ ਰਿਹਾ ਸਾਂ ਵੀ ਇਹ ਫੈਸਲਾਬਾਦ ਲੈਲਪੁਰ ਦੇ ਵਿੱਚ ਆ। ਕਿਸੇ ਨੂੰ ਪਤਾ ਇਹਨੂੰ ਕੀ ਕਹਿੰਦੇ? ਇਹਨੂੰ ਕਹਿੰਦੇ ਭੱਲਾ, ਭੱਲਾ ਟੋਏ ਕੱਢਣ ਵਾਲਾ, ਕਿੱਲੇ ਰੋਪ ਕੇ ਕਿੱਲੇ ਰੋਪਣ ਵਾਲਾ। ਆਹ ਕੀ ਆ? ਇਹਨੂੰ ਕਹਿੰਦੇ ਚੂਹਾ, ਚੂਹਾ, ਇਹ ਚੂਹਾ ਖੋਰੀ ਜਿਹੜੀ ਐਂ ਕਰਕੇ, ਹਾਂ ਖੋਰੀ ਖਿੱਚਣ ਲਈ ਚੂਹਾ, ਲੱਕੜ ਦਾ ਬਣਿਆ। ਹਾਂ ਜਿਹਨੂੰ ਮਾਡਰਨ ਤੰਗਲੀ ਵੀ ਵੈਸੇ ਆਪਾਂ ਕਹਿ ਸਕਦੇ ਹਾਂ, ਮਾਡਰਨ ਜਿਹੜੀ ਤੰਗਲੀ ਆ ਗਈ, ਚਲੋ ਜੀ ਅੱਗੇ ਲੈ ਕੇ ਚੱਲਦਾ ਵੀ ਅੱਗੇ ਦੂਜੇ ਸਾਡੇ ਨਾਲ ਦੇ ਕੀ ਕਰਨ ਡੇ ਨੇ। ਆ ਜਾਂਦੇ ਵੀ ਚਾਹ ਪੀਣੀ ਆਪ ਬਣਾ ਕੇ, ਤੇ ਲੱਗ ਪਤਾ ਜਾਂਦਾ ਜਦੋਂ ਮਾਰੀਆਂ ਨਾ ਫੂਕਾਂ, ਇਹਦਾ ਸਾਰਾ ਵਲੌਗ ਜਿਹੜਾ ਤੁਸੀਂ ਸਾਡੇ ਚੈਨਲ ਪੰਜਾਬੀ ਲਹਿਰ 'ਤੇ ਵੇਖ ਸਕੋਗੇ ਇੱਕ ਅੱਧੇ ਦਿਨ ਚੱਕ, ਅਤੇ ਪੰਜਾਬੀ ਟਰੈਵਲ ਕਪਲ 'ਤੇ ਵੀ ਵੇਖ ਸਕੋਗੇ। ਆਹ ਵੇਖੋ ਨਾ, ਆਹ ਜਦੋਂ ਆਪਾਂ ਲੈਵਲ ਕਰਦੇ ਨਾ, ਹੁਣ ਲੇਜ਼ਰ ਆ ਗਈਆਂ, ਇਹ ਕਿਰਾਇਆ ਵਾ ਪਹਿਲਾਂ ਲੈਵਲ ਕਰਨ ਵਾਸਤੇ ਨਾ, ਜ਼ਮੀਨਾਂ ਪੈਲੀਆਂ ਲੈਵਲ ਕਰਨ ਲਈ, ਜਿਹੜਾ ਕੜਾਹੀ ਛੋਟੀ ਜਿਹੜੀ ਢੱਗਿਆਂ ਪਿੱਛੇ ਬਲਦਾਂ ਪਿੱਛੇ ਪਾਈ ਦੀ, ਤੰਦੂਰ ਰੋਟੀਆਂ ਪਕਾਉਣ ਵਾਲਾ, ਆਹ ਤੰਦੂਰ ਲੱਗਾ, ਅਤੇ ਇੱਧਰ ਇੱਕ ਕੁਛ ਖਾਸ ਹੈ ਤੁਹਾਨੂੰ ਵਿਖਾਉਣਾ। ਖੁਸ਼ੀ ਇੱਧਰ ਵੇਖ, ਖੁਸ਼ੀ ਬਣਾਉਣ ਡਈ ਆ ਚਾਹ। ਅੱਖਾਂ 'ਚ ਨਹੀਂ ਪਿਆ ਤੂੰ? ਇਹ ਪਾਥੀਆਂ ਇਹ ਪਾਥੀਆਂ ਪਾਥੀਆਂ ਹੁੰਦਾ ਨਾ, ਲੱਗ ਪਤਾ ਜਾਣਾ, ਸੌਖੀਆਂ ਨੇ, ਬਚਾਉਣ ਦੀ ਜਾਂਚ ਜ਼ਿਆਦਾ। ਹੁਣ 50 ਰੁਪਏ ਕੱਪ ਆ,
ਚਲੋ ਚੜਦਾ ਹੀ ਰੇਟ ਲਾ ਦਿਓ। ਹਾਂਜੀ ਚਾਚਾ ਜੀ ਸਿਰੇ ਤੇ ਆ ਗਈ ਪਾਤਣ, ਇੱਥੇ ਹੁਣ ਅੱਗ ਫਿਰ ਮੱਠੀ ਕਰਦੇ ਹੁੰਦੇ ਫਿਰ ਮੱਠੀ ਕਰਕੇ ਫਿਰ ਬਜਾ ਦੇ ਦੀ ਆ। ਤੇ ਪਤਾ ਕਿਵੇਂ ਲੱਗਦਾ ਵੀ ਹੁਣ ਆ ਗਈ ਹੋ ਗਈ ਸਿਰੇ ਤੇ ਆ ਗਈ ਹੈ? ਉਹ ਪਤਾ ਲੱਗ ਜਾਂਦਾ ਸਾਨੂੰ ਤਜਰਬੇ ਨਾਲ। ਨਹੀਂ ਹਾਂ ਉਦਾਂ ਆਟੋਮੈਟਿਕ ਹੀ ਪਤਾ ਲੱਗ ਜਾਂਦਾ। ਅੱਛਾ ਤੇ ਹੁਣ ਕਿੰਨੇ ਗੁੜ ਦੀ ਆ ਜਾਂ ਸ਼ੱਕਰ ਕੱਢਣੀ ਆ ਜੀ? ਆ ਦੇਖ ਲਓ ਤੁਹਾਡੇ ਕੋਲ ਹੀ ਨਿਕਲ ਜਾਣੀ ਹੈ। ਆਪਣਾ ਸਵਾਦ ਪੂਰਾ ਕਰੂੰ ਹੈ ਚੀੜ ਬਣਾਉਂ ਹੈ। ਸਰਸਰੀ ਜੀ ਗੱਲ ਕੀਤੀ ਉੱਥੇ ਬੈਠਾ ਡੇਰੇ ਤੇ ਵੀ ਯਾਰ ਵੇਲਣਾ ਤੇ ਗੇਰ ਇੱਕੋ ਕਿਹੜੀ ਝਟ ਚ ਲੱਗਾ ਹੋਵੇਗਾ ਆਪਣੇ ਪਿੰਡ। ਸਾਡੇ ਬਾਬੇ ਨੇ 57 ਢਾਰੀਆਂ ਗਣਾਤੀ। ਅੱਛਾ ਹਾਂ ਉਹਨੇ ਕਿਹਾ ਲੁੜਕਿਆਂ ਦੀ ਢਾਰੀ, ਰਾਣਿਆਂ ਦੀ ਢਾਰੀ, ਜੱਟਾਂ ਦੀ ਢਾਰੀ, ਜਿੱਥੇ ਮਰਜ਼ੀ ਕਹਿੰਦਾ ਆਹ 57 ਢਾਰੀਆਂ ਦੇ ਕਹਿੰਦੇ ਮੋਟਰਵੇ ਦੇ ਨਾਂ ਨਾਲ ਹਰਲਾਂ ਦੀ ਢਾਰੀ 'ਚ ਚਲੇ ਜਾਓ। ਉੱਥੇ ਵੀ ਲੱਗਿਆ ਹਰ ਚੀਜ਼, ਖਿਡਾਰੀ ਵੀ ਲੱਗੀ, ਗੇਅਰ ਵੀ ਲੱਗਿਆ, ਪੂਰਾ ਨਿਜ਼ਾਮ ਸਿਸਟਮ। ਇਹ ਮੈਂ ਜਿਸ ਤਰ੍ਹਾਂ ਇਹ ਦੱਸਦੇ ਆ ਕਹਿੰਦੇ ਵੀ ਸਾਡੇ 30 ਸਾਲ ਪਹਿਲਾਂ ਸੀ, ਮੈਂ ਨਾ ਵੀ ਇਹ ਮੇਰੇ ਮਤਲਬ ਵੀ ਹਾਲੀ ਮੇਰੀ ਉਮਰ 39 ਸਾਲ ਹੈ, ਅਸੀਂ ਮਤਲਬ ਹੁਣ ਕਾਰੋਬਾਰ 'ਚ ਪੈ ਗਏ ਤੇ ਚਲੋ ਨਹੀਂ ਤੇ ਸਾਡੇ ਆਪ ਹੀ ਆਪ ਕਢਾਉਂਦੇ ਰਹੇ ਹੁਣ ਦੀਆਂ ਗੱਲਾਂ 5-7 ਸਾਲ 10 ਸਾਲ ਪਹਿਲਾਂ ਦੀ ਵੀ ਅਸੀਂ ਸ਼ਹਿਰ ਦੇ ਲਾਗੇ ਹਾਂ ਬਹੁਤਾ, ਸਾਡੇ 5-7 ਸਾਲ ਦੀ ਗੱਲ ਹੈ। ਹਾਲਾਂਕਿ ਜਿਹੜਾ ਮੈਂ ਤੁਹਾਨੂੰ ਦੱਸਾਂ ਜਿਹੜਾ ਇਹ ਏਰੀਆ ਨਾ ਫੈਸਲਾਬਾਦ ਦਾ, ਤੇ ਫੈਸਲਾਬਾਦ ਦੇ ਏਰੀਏ 'ਚ ਜ਼ਿਆਦਾ ਨੇ ਅਕਲਾੜੀਆਂ, ਉੱਧਰ ਆ ਗੁੜ ਵਾਲਾ ਸਿਸਟਮ ਤੇ ਗੇਰਾਂ ਵਾਲਾ, ਕਿਉਂਕਿ ਇੱਧਰ ਸਾਡੇ ਪਿੰਡਾਂ ਦੇ ਵਿੱਚ ਨਾ ਮਾਲ ਘੱਟ ਹੈ ਲੋਕਾਂ ਕੋਲ। ਆ ਜਿਹੜੇ 4-5 ਪਿੰਡ ਅਸੀਂ ਮਾਜਰਾਂ ਦੇ ਬੈਠੇ ਨਾ ਉੱਧਰੋਂ ਆਏ ਹੋਏ, ਪਰਾਂ ਤਾਂ ਰਾਵੀ ਹੈ ਨਾ ਉੱਧਰ ਜਟਕੇ ਬੈਠੇ ਨੇ, ਉਹਨਾਂ ਕੋਲ ਮਾਲ ਜ਼ਿਆਦਾ, ਉਹਨਾਂ ਕੋਲ ਬਹੁਤ ਜ਼ਿਆਦਾ ਸਿਸਟਮ ਇਹਦੇ ਨਾਲ ਦਾ, ਪਿਓਰ ਦੇਸੀ ਹੈ। ਫੈਸਲਾਬਾਦ 'ਚ ਜ਼ਿਆਦਾ ਜੀ, ਫੈਸਲਾਬਾਦ ਲਾਗੇ ਲਾਗੇ ਸਰਗੁਜਰ ਰੋਡ ਦੇ ਜਿਹੜੇ ਪਿੰਡ ਨੇ ਉੱਧਰ ਉੱਧਰ ਉਹਨਾਂ ਕੋਲ ਜ਼ਿਆਦਾ ਅੱਗ ਵੀ ਚੜ੍ਹਦੇ। ਪੰਜਾਬ ਦੇ ਵਿੱਚ ਜਿਹੜੇ ਆ ਵੀ ਉੱਥੇ ਲੋਕ ਬਾਹਰ ਚਲੇ ਗਏ, ਪੈਸਾ ਆ ਗਿਆ, ਸਾਰਾ ਕੰਮ ਉਹਨਾਂ ਨੇ ਘੰਟਿਆਂ ਵਾਲਾ ਮਿੰਟਾਂ ਨੇ ਕਰ ਲਿਆ, ਜਦੀਦ ਕਰ ਲਿਆ। ਤਾਂ ਇੱਥੇ ਕੁਝ ਲੋਕਾਂ ਕੋਲ ਇੰਨਾ ਪੈਸਾ ਵੀ ਕੋਈ ਨਹੀਂ, ਪੈਸੇ ਵੀ ਕੁਝ ਲੋਕਾਂ ਨੂੰ ਮੋਹ ਪਿਆਰ ਹੈ ਨਸ਼ਿਆਂ ਦੇ ਨਾਲ, ਇਸ ਕਰਕੇ ਬਣਾ ਕੇ ਜੋੜ ਕੇ ਰੱਖੀ ਹੋਈ ਹੈ। ਆ ਵੇਲਣਾ ਵੀ ਬਿਜਲੀ ਤੇ ਚੱਲ ਸਕਦਾ, ਪੱਠੇ ਵੀ ਬਿਜਲੀ ਤੇ ਕੁਤਰੀ ਸਕਦੇ ਨੇ, ਅੱਜ ਆ ਨਲਕਾ ਲੱਗਿਆ ਇਸ ਥਾਂ ਤੇ ਪੰਪ ਵੀ ਲੱਗ ਸਕਦਾ, ਲੇਕਿਨ ਉਹ ਵੀ ਇੱਕ ਬੱਚਤ। ਬਿਜਲੀ ਦਾ ਬਿੱਲ ਅੱਜ ਪਤਾ ਕਿੰਨਾ ਅੜਤਾ ਵੀ ਲਾ ਗਿਆ, ਟ੍ਰਾਂਸਫਾਰਮਰ ਲੱਗਾ, ਉਹ ਲੱਗਾ ਹੋਇਆ, ਤੇ ਉਹ ਪੈਸਿਆਂ ਦੀ ਵੀ ਬੱਚਤ। ਆਪ ਆਪਣੇ ਹੱਥੀ ਕੰਮ ਹੁੰਦਾ, ਮਸ਼ੀਨਾਂ ਕੋਲ ਨਹੀਂ ਲੈਂਦੇ ਆਪ। ਚਾਚਾ ਤਿਆਰੀ ਜੇ ਹੁਣ ਜੀ ਰੰਬੇ ਤੇ ਰੰਬਾ ਚੱਲੂ ਹੁਣ ਗੰਡ ਗੰਡ ਚ ਨਾ ਚੱਲ ਲਿਆ। ਚਾਹ ਬਣ ਕੇ ਗਈ ਆ ਖੁਸ਼ੀ, ਉੱਥੇ ਫੋਟੋ ਬਣਾਉਣ ਲੱਗ ਪਈ ਆ ਤੇ ਚਾਹ ਬਣ ਗਿਆ ਗਿਲਾ। ਹਾਂ ਢੱਕਣ ਯਾਰ ਕਿੱਦਾਂ ਦੀ ਬਣੀ, ਵਾਹ ਫੁੱਲ ਕੜਵੀ ਹੈਗੇ, ਵਾਹ। ਵੀ ਹੁਣ ਜੇਬੀ ਪਾਊਗਾ ਚਾਹ ਤੇ ਪੀਵਾਂਗੇ ਆਪਾਂ ਚਾਹ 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 ਖੇਡਾਂਗੇ ਚਾਹ ਚਾਹ ਚਾਹ। ਚਾਹ ਪੈ ਗਈ, ਚਾਹ ਵੀ ਚੰਗੀ ਤੱਤੀ ਬਣਾਈ, ਤੱਤੀ ਕਹਿੰਦੇ ਆ ਉਹ ਬਣਾਈ ਆ ਤਿੱਖੀ ਤਿੱਖੀ ਚਾਹ। ਚਾਹ ਹੋਰ ਪੈਣ ਡਈ ਆ, ਸਮੀ ਵੀ ਖਲੋ ਗਿਆ ਤੇ ਇੱਧਰ ਖੁਸ਼ੀ ਨਾਲ ਖਾ ਰਹੀ ਆ ਗੁੜ, ਇੱਕਦਮ ਦੀ ਗੁੜ ਤੇ ਇੱਕਦਮ ਦੀ ਚਾਹ ਤੇ ਚਾਹ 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 ਆਪਾਂ ਨੂੰ ਵੀ ਚਾਕੜੂ ਕਰਤਾ ਇਹਨਾਂ ਨੇ ਚਾਹ ਪਲਾ ਪਲਾ ਕੇ ਜ਼ਿਆਦਾ ਕੁਛ ਕਿੰਨਾ ਕਮਾ ਲਿਆ ਮੈਂ 25 ਦੀ ਡੰਗਰ ਆ ਗਿਆ। ਲੋ ਵੀ ਚਾਚੇ ਹਣੀ ਖੋਪੇ ਦੇ ਰਹੇ ਨੇ ਬਲਦ ਨੂੰ, ਹੁਣ ਪੱਠੇ ਕੁਤਰਨ ਦਾ ਹੋ ਗਿਆ ਟਾਈਮ, ਚਮੜੇ ਵਾਲੇ ਦਿੱਤੇ ਹੈ। ਉਹ ਮੁੰਡੇ ਨੇ ਰੇਤੀ ਰੂਤੀ ਲਾ ਲਈ, ਅੱਗੇ ਤੁਹਾਨੂੰ ਆਇਆ ਵੀ ਰੇਤੀ ਲਾਉਣ ਡਿਆ ਮੁੰਡਾ, ਤੇ ਪੱਠਿਆਂ ਦੀ ਮੁੰਡੇ ਦੀ ਤਿਆਰੀ ਪੂਰੀ ਕੁਤਰਨ ਦੀ। ਗੱਲ ਆ ਜੋੜ ਤੇ ਹੁਣ ਇਹਨਾਂ ਨੇ ਪੱਠੇ ਦੇ ਕੁਤਰਨ, ਆ ਮੁੰਡਾ ਲੱਗਾ ਦੱਥੇ ਲਾਉਣ ਡਿਆ।
ਇੱਧਰ ਦੂਜੇ ਜੀ ਲੱਗੇ ਆ ਗੁੜ ਕੱਢਣ, ਪੂਰਾ ਮਾਹੌਲ ਵਧਿਆ ਪਿਆ। ਲਓ ਵੀ ਦੋਸਤੋ, ਇਹ ਸੀ ਹੰਜਰਾ ਦਾ ਪਿੰਡ। ਹੰਜਰਾ ਨੇ ਸਾਨੂੰ ਵਾਹਵਾ ਕੁਛ ਵਿਖਾਇਆ ਅੱਜ ਪੁਰਾਣਾ। ਇਹ ਬਿਲਕੁਲ ਇਹਦੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ 57 ਡੇਰੇ ਨੇ। 57 ਅਲੀ ਪੰਜਾਬ ਸਾਡਾ ਸਾਰੇ ਦਾ ਸਾਰਾ ਇੱਦਾਂ ਦਾ ਇੱਦਾਂ ਹੀ। ਮੈਂ ਤੁਹਾਨੂੰ ਦੱਸਣ ਦਾ ਸੀ ਕਿ ਅਸੀਂ ਤਾਏ ਨੂੰ ਪੁੱਛਿਆ ਵੀ ਤਾਇਆ ਇੱਥੇ ਵੇਲਣੇ ਦੇ ਗੇਰ ਵਾਲੀ ਢਾਡੀ ਵੀ ਲੱਭੇਗੀ, ਉਹਨਾਂ ਦਾ 21 ਨੇ। ਅੱਛਾ, 57 ਨੇ ਕਿੱਥੇ ਮੋਟਰਵੇ ਦੇ ਨਾਲ ਨਾਲ ਹਰ ਥਾਂ ਦੀਆਂ ਢਾਡੀ। ਸੋ ਇਹ ਅਸੀਂ ਹੁਣ ਅੱਗੋਂ ਜਾ ਰਹੇ ਹਾਂ ਜੀ ਮਿਰਜ਼ਾ ਸਾਹਿਬ, ਅਤੇ ਅੱਜ ਦਾ ਵਲੋਗ ਜਿਹੜਾ ਵਾ ਥੱਲੇ ਕੰਟੀਨਿਊ ਆ, ਅਤੇ ਵੇਖੀ ਜਾਇਓ, ਉਹਦੇ ਵਿੱਚ ਸਕਿੱਪ ਨਹੀਂ ਕਰਨਾ, ਪੂਰੇ ਦਾ ਪੂਰਾ ਵੇਖਣਾ। ਇਸ ਤਰ੍ਹਾਂ ਦੇ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਨੂੰ ਕੱਚੇ ਪਿੰਡਾਂ 'ਚ ਵੀ ਲੈ ਕੇ ਜਾਵਾਂਗੇ, ਹੋਰ ਸਾਰੇ ਦੋਸਤ ਨਾਲ ਹੋਵਾਂਗੇ, ਤੁਹਾਨੂੰ ਬਹੁਤ ਕੁਛ ਵਾਵਾਂਗੇ ਪੁਰਾਣੇ ਪੰਜਾਬ ਦਾ। ਸੋ ਅੱਗੇ ਵੱਧਦੇ ਹਾਂ ਮਿਰਜ਼ਾ ਸਾਹਿਬ ਦੇ ਪਿੰਡ। ਅੱਜ ਦੇ ਵਲੋਗ 'ਚ ਸਵਾਦ ਆਊਗਾ ਪੂਰਾ, ਪੂਰਾ ਜ਼ਰੂਰ ਦੇਖਣਾ। ਦੱਸੋ ਫੱਗਣੇ ਚੇਤ ਨਹੀਂ ਹੋਣੇ, ਮੋਟਰਾਂ ਵੱਟਾਂ ਖੇਤ ਨਹੀਂ ਹੋਣੇ, ਝਿੰਜਾ ਮੇਲੇ ਖਾੜੇ ਕਿੱਥੇ, ਬੱਕਰੇ ਭੜਕ ਲਲਕਾਰੇ ਕਿੱਥੇ, ਮੱਕੀਆਂ ਸਰਵਾਂ ਕਪਾਹਾਂ ਚਰੀਆਂ, ਟੇਡੀਆਂ ਪੱਗਾਂ ਤੇ ਮੁੱਛਾਂ ਖੜੀਆਂ, ਬੌਲੀਆਂ ਮੱਖਣੀਆਂ ਨਾਲੇ ਪਿੰਨੀਆਂ, ਸੁਰਮਾ ਪਾ ਕੇ ਅੱਖਾਂ ਵਿੰਨੀਆਂ, ਹਾਏ ਜੰਦਰੇ ਹਲ ਸੁਹਾਗੇ ਕਈਆਂ, ਕਲਾੜੀ ਨਾਲ ਕਮਾਦ ਨਹੀਂ ਹੋਣਾ, ਹੋ ਛੱਡ ਪਰੇ ਮੇਰਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਲਓ ਵੀ ਦੋਸਤੋ, ਹੁਣ ਪਹੁੰਚ ਗਏ ਆਪਾਂ ਮਿਰਜ਼ੇ ਦੇ ਪਿੰਡ ਦਾਨਾਬਾਦ। ਦਾਨਾਬਾਦ ਪਹੁੰਚੇ, ਇਹ ਮਿਰਜ਼ੇ ਦਾ ਬਣਾਇਆ ਦਰਬਾਰ ਕਵਰ ਇੱਥੇ, ਉਹ ਪਿੱਛੇ ਜਾਂਡਿਆ, ਅਤੇ ਹੁਣ ਤੁਹਾਨੂੰ ਇੱਥੇ ਦੇ ਨਜ਼ਾਰੇ ਵਿਖਾਉਂਦੇ ਹਾਂ। ਪਿੱਛੇ ਤੁਸੀਂ ਪੁਰਾਣਾ ਪੰਜਾਬ ਵੇਖਿਆ, ਹੁਣ ਪੰਜਾਬ ਪੁਰਾਣੇ ਪੰਜਾਬ ਦਾ ਜਿਹੜਾ ਇਤਿਹਾਸ, ਜਿਹੜਾ ਕੁਛ ਸਟੋਰੀਆਂ ਕੁਛ ਕਹਾਣੀਆਂ, ਉਹਨਾਂ ਨਾਲ ਵੀ ਤੁਹਾਨੂੰ ਰੋਸ਼ਨ ਕਰਾਉਂਦੇ ਹਾਂ, ਤੁਹਾਡੇ ਰੂਬਰੂ ਵੀ ਪਾਉਂਦੇ ਹਾਂ। ਉਹ ਅੱਗੇ ਚੱਲਦੇ, ਇੱਧਰ ਇੱਕ ਆਪ ਅੱਜ ਮਿਰਜ਼ਾ ਬਣ ਗਿਆ ਬੰਦਾ ਸਾਡਾ, ਬੰਦਾ ਸਾਡਾ ਮਿਰਜ਼ਾ ਬਣ ਗਿਆ, ਵੇਖਿਓ ਪਿੱਛੇ ਬੋਤਾ ਛਪਾਇਆ। ਉਹੀ ਜਾਂਡਿਆ ਜਿੱਥੇ ਮਿਰਜ਼ੇ ਨੂੰ ਵੱਢਿਆ ਸੀ, ਉਹਦਾ ਇਤਿਹਾਸ ਵੀ ਲਿਖਿਆ। ਸਾਡੇ ਫੈਮਿਲੀ ਹੈ, ਫਿਰ ਬਾਅਦ 'ਚ ਤੁਹਾਨੂੰ ਵਿਖਾਉਂਦਾ ਮੈਂ। ਅਤੇ ਬਾਬੇ ਨੂੰ ਮਿਲਦੇ ਹਾਂ ਆਪਾਂ, ਇਹ ਬਾਬਾ ਜਿਹੜਾ ਸਾਹਮਣੇ ਬੈਠਾ, ਇਹ ਮਿਰਜ਼ੇ ਦੀ ਜਿਹੜਾ ਖਾਨਦਾਨ ਟੱਬਰ ਆ ਉਹਦੇ 'ਚੋਂ। ਕੀ ਹਾਲ ਚਾਚਾ, ਸਿਹਤ ਕਿਵੇਂ ਆਈ? ਸਾਥ ਲਾਈ ਬੈਠਾ, ਸਾਥ ਲਾਈ ਬੈਠਾ, ਕੀ ਹਾਲ ਚਾਲ? ਔਖਾ ਚੱਲਦਾ? ਕਿਤੇ ਜਾਊਂ? ਸਾਫਾ ਸਿਰ ਤੇ ਦਰੂ ਦਰਬਾਰ ਦਾ ਗੱਦੀ ਰਿਸ਼ੇ। ਕਿੰਨਵੀਂ ਪੀੜ੍ਹੀ ਆਈ? ਮੇਰੀ ਨਾਮ ਹੀ ਹੈ ਮਿਰਜ਼ੇ ਦੇ ਬਾਪ ਤੋਂ ਲੱਗ ਤੇ, ਮੇਰਾ ਪੋਤਰ 11ਵੀਂ ਦਾ ਪੋਤਰ। ਤੇਰੀ ਨਵੀਂ? ਹਾਂ ਮੇਰੀ ਨਾਮ। ਇਹ ਲਿਖਿਆ ਜੀ ਬੱਕੀ ਫੇਵਰੇਟ ਮੇਅਰ ਆਫ ਮਿਰਜ਼ਾ। ਲਓ ਜੀ ਇਹ ਉਹ ਹਿਸਟਰੀ ਲਿਖੀ ਹੈ ਜੀ, ਲੈਜੈਂਡਰੀ ਜੰਡ ਟ੍ਰੀ, ਦੀ ਐਪਿਕ ਬਟ ਟ੍ਰੈਜਿਕ ਐਂਡ ਆਫ ਮਿਰਜ਼ਾ ਐਂਡ ਸਾਹਿਬਾ ਲਵ ਸਟੋਰੀ ਮਾਰਕ ਦਾ ਜੰਡ ਟ੍ਰੀ ਐਜ ਅ ਹਿਸਟੋਰੀਕਲ ਆਈਕਨ ਮਿਰਜ਼ਾ ਜੱਟ ਐਸਟਲਨਰੀ ਹਿਸਟਰੀ। ਅੱਗੋਂ ਕੁਛ ਮਿਟਿਆ ਮਿਟਿਆ, ਵਾਇਲ ਐਂਕਲਡ ਬਾਏ ਦਾ ਖਾਨ ਸ਼ਮੀਰ। ਠੀਕ ਹੈ ਜੀ, ਇਸ ਕੁਛ ਉਰਦੂ 'ਚ ਵੀ ਲਿਖਿਆ, ਉੱਤੇ ਜੰਡ ਲਿਖਿਆ, ਅਤੇ ਇਹ ਜੀ ਉਹੀ ਆ ਮਿਰਜ਼ੇ ਸਾਹਿਬ ਵਾਲਾ ਜੰਡ। ਉੱਤੋਂ ਹਰਿਆ ਵਾ, ਵਿੱਚੋਂ ਖਾਲੀ, ਵਿੱਚੋਂ ਖਾਲੀ, ਹਾਂ ਉੱਤੋਂ ਹਰਿਆ ਵਾ, ਖਾਲੀ ਇਹ ਫੋਟੋ ਲਾ ਰਹੇ ਨੇ ਜੀ ਸਿਪਲ ਸਾਹਿਬ, ਮਿਰਜ਼ਾ ਜੱਟ ਦੇ ਸਾਹਿਬ, ਇਹ ਸਾਹਿਬਾ ਦੀ ਕਬਰ ਹੈ ਜੀ, ਇਹ ਮਿਰਜ਼ੇ ਦੀ ਹੈ ਜੀ, ਅਤੇ ਉਹ ਵਿੰਜਲ ਜੱਟ, ਇਹ ਮਿਰਜ਼ੇ ਦਾ ਜਿਹੜਾ ਬਾਪ ਆ ਉਹਦੀ ਕਬਰ। ਐਂ ਲਿਖਿਆ ਜੀ, ਮੈਂ ਤਾਲਬ ਨੋਸ਼ੋ ਪੀਰ ਦਾ, ਮੇਰੀ ਕੰਡ ਦੀ ਦਸਤਗੀਰ, ਕੰਢੀ ਦਸਤਗੀਰ, ਜਦੋਂ ਦੀ ਕੋਲੀ ਪੱਗੜ ਲਈ ਮੇਰਾ ਕੰਬਿਆ ਨਹੀਂ ਸਰੀਰ, ਮੇਰੇ ਹੱਥ ਕਮਾਨ ਹਨੇਰ ਦੀ ਵਿੱਚ ਲਾਇਆ ਸੁਨਹਿਰੀ ਤੀਰ, ਜਿਹਨੂੰ ਪੜ ਬਿਸਮਿਲਾ ਮਾਰਦਾ ਟੁੱਟੇ ਦੋ ਕਰਦਾ ਚੀਰ, ਮਿਰਜ਼ਾ ਜੱਟ ਸਾਹਿਬਾ। ਪੰਡਿਤ ਜੀ ਇਹ ਸਾਹਿਬਾਂ ਦੀ ਕਬਰ 'ਤੇ ਤਖਤੀ ਲੱਗੀ, ਇਹਨਾਂ ਗਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ
ਮਾਈ ਸਾਹਿਬਾ ਬੀਬੀ ਇਹਨਾਂ ਦੀ ਤਰੀਖ ਪਦਾਇਸ਼ ਆ ਜਦੋਂ ਉਹਨਾਂ ਦਾ ਬਰਥ ਆ 2/3/1586 ਜੰਮਣਾ ਖੀਵਾ ਖੀਵੇ ਉੱਧਰ ਦੇ ਜੀ ਚਨੋੜ ਦੇ ਲਾਗੇ ਆ ਇਹਨਾਂ ਦਾ ਏਰੀਆ ਅਤੇ ਡੇਟ ਆਫ ਜਿਹੜੀ ਇਹਨਾਂ ਦੀ ਡੈਥ ਆ ਉਹ ਸੇਮ ਆ 18/3/1618 ਅਤੇ ਜੇ ਮਿਰਜ਼ੇ ਦੀ ਗੱਲ ਕਰਦੇ ਤਾਂ ਮਿਰਜ਼ਾ 87 'ਚ ਜੰਮਿਆ 1587 ਇੱਕ ਸਾਲ ਛੋਟਾ ਸੀ ਸਾਹਿਬਾ ਤੋਂ ਅਤੇ ਜੰਮਣਾ ਪਿੰਡ ਤਾਨਾਬਾਦ ਅਤੇ ਡੇਟ ਆਫ ਡੈਥ 1/2 ਦੀ ਗਾਣੇ ਅੱਜ ਮਿਰਜ਼ੇ ਨਾਲ ਰਿਲੇਟਡ ਕੋਈ ਫਿਰ ਲਾ ਦੇ ਇਹੋ ਤਾਂ ਗਾਣੇ ਆਪਾਂ ਸੁਣਦੇ ਹੀ ਰਹਿੰਦੇ ਹਾਂ ਤੁਹਾਡੇ ਦੋਵੇਂ ਮਿਰਜ਼ਾ ਕਹਿੰਦੇ ਹੁੰਦੇ ਆ ਉਹ ਬੰਦਾ ਗਾਇਕ ਨਹੀਂ ਮੰਨਿਆ ਗਵੱਈਆ ਨਹੀਂ ਮੰਨਿਆ ਜਾਂਦਾ ਜਿਹੜਾ ਜਿਹਨੂੰ ਮਿਰਜ਼ਾ ਨਹੀਂ ਗਾਉਣਾ ਹੁੰਦਾ ਮਿਰਜ਼ਾ ਬੰਦੇ ਦਾ ਨਾ ਲੈਵਲ ਚੈੱਕ ਕਰਦਾ ਮਿਰਜ਼ਾ ਕਿਉਂਕਿ ਉੱਪਰਲੇ ਸਕੇਲ 'ਤੇ ਜਾ ਕੇ ਗਾਇਆ ਜਾਂਦਾ ਹੈਗਾ ਹੈ ਜਾਂ ਕੁਛ ਵੀ ਮਤਲਬ ਮਿਰਜ਼ੇ ਨਾਲ ਸੰਬੰਧਿਤ ਹੋਵੇ ਹੈ ਜਦੋਂ ਸਾਹਿਬਾਂ ਨੇ ਮਿਰਜ਼ੇ ਨੂੰ ਕਿਹਾ ਸੀ ਨਾ ਵੀ ਤੋਤੇ ਦੀ ਚੁੰਝ 'ਚੋਂ ਮੈਨੂੰ ਅੰਬੀ ਚਾਹੀਦੀ ਹੈ ਅਤੇ ਤੋਤੇ ਨੂੰ ਵੀ ਨਹੀਂ ਕੁਛ ਹੋਣਾ ਚਾਹੀਦਾ ਹਾਂ ਅਤੇ ਫਿਰ ਉਹਨੇ ਕਿਹਾ ਸੀ ਹਾਂ ਪੱਤਾ ਇੱਕ ਨਾ ਝੜੇ ਵੇ ਜੰਡ ਦਾ ਇਹਦਾ ਹੋਵੇ ਨਾ ਨੁਕਸਾਨੇ ਹਾਂ ਜੱਟ ਨੇ ਤੀਰ ਕਮਾਨੋ ਛੱਡਿਆ ਹਾਂ ਛੱਡਿਆ ਕਰਕੇ ਉੱਪਰ ਵੱਲ ਤੇ ਆਣ ਸਾਹਿਬਾਂ ਹੱਥ ਮਿਰਜ਼ੇ ਦੇ ਚੁੰਮਦੀ ਨਾਲੇ ਬਾਹਾਂ ਪਾਉਂਦੀ ਦੇਵ ਤਰੀਕਿਆਂ ਵਾਲਿਆ ਇਹ ਮੌਤ ਬੜੀ ਬਲਵਾਨ ਇਹਨੇ ਰਾਵਣ ਵਰਗੇ ਮਾਰ ਲਏ ਹਾਂ ਮਾਰ ਲਏ ਇਹ ਤੋਂ ਡਰਦਾ ਕੁੱਲ ਜਹਾਨ ਕਿਆ ਬਾਤ ਹੈ ਬਈ ਸਾਡਾ ਲਹਿੰਦੇ ਪੰਜਾਬ ਦਾ ਗਵਈਆ ਪ੍ਰਸਿੱਧ ਗਵਈਆ ਸੈਮੀ ਜੱਟ ਤੇ ਕਰ ਗਿਆ ਸੀ ਨਾ ਆਪਣੀ ਤਾਕਤ ਦੇ ਇਹ ਇਹ ਇਹਨਾਂ ਦੀ ਇੱਕ ਗੱਲ ਹੋਰ ਦੱਸਦਾ ਤੁਹਾਨੂੰ ਨਾਸਰ ਬਈ ਵੀ ਇਹਨਾਂ ਦਾ ਜਿਹੜਾ ਮੈਨੂੰ ਅੱਜ ਪਤਾ ਲੱਗਿਆ ਮਿਰਜ਼ੇ ਜੱਟ ਦਾ ਤੇ ਸੈਮੀ ਜੱਟ ਦਾ ਜਿਹੜਾ ਗੋਤ ਆ ਉਹ ਇੱਕ ਹੈ ਉਹ ਦੇਖੀ ਅਸੀਂ ਵੀ ਖਰਲ ਜੱਟ ਹਾਂ ਖਰਲ ਜੱਟ ਉਹ ਵੀ ਖਰਲ ਜੱਟ ਸੀ ਦੇਖੀ ਕਿ ਤੇਰੇ ਨਾਲ ਮਿਰਜ਼ੇ ਵਾਲੀ ਚਲੋ ਹੁਣ ਨਹੀਂ ਮਿਰਜ਼ਾ ਮਰਦਾ ਡੱਬ ਨਾਲ ਲਾਇਆ ਹੁੰਦਾ ਏ ਨਵਾਂ ਮਿਰਜ਼ਾ ਮਾਡਰਨ ਮਿਰਜ਼ੇ ਇਹੋ ਜਿਹੇ ਆ ਹੁਣ ਨਹੀਂ ਮਿਰਜ਼ਾ ਮਰਦਾ ਡੱਬ ਨਾਲ ਲਾਇਆ ਚਲੋ ਬਾਈ ਹੁਣ ਇਹਦਾ ਮਿਰਜ਼ਾ ਇੱਥੇ ਹਾਂਜੀ ਹਾਂਜੀ ਜਿਹੜਾ ਹਿਸਾਬ ਮੇਰਾ ਪਤਾ ਗਾਉਂਦਾ ਸਾਰਿਆਂ ਨੂੰ ਹੁਣ ਮੈਨੂੰ ਮਾਰ ਇਹਨੂੰ ਮਾਰਨਾ ਨਹੀਂ ਤੇਰੀ ਜ਼ਬਾਨ ਵੱਢ ਦੇਣੀ ਬਾਈ ਹੁਣ ਦਾ ਧੰਨਵਾਦ ਅਤੇ ਇੱਥੇ ਸਾਨੂੰ ਲੈ ਕੇ ਆਏ ਸਾਰਾ ਆਲਾ ਦੁਆਲਾ ਦਿਖਾਇਆ ਬੜਾ ਚੰਗਾ ਲੱਗਿਆ ਯਾਰ ਕਿੰਨੀਆਂ ਇੱਥੇ ਇਹੋ ਜਿਹੀਆਂ ਹੈ ਨਾ ਕਿੱਸੇ ਕਹਾਣੀਆਂ ਇਹੋ ਜਿਹੀ ਧਰਤੀ 'ਤੇ ਰਹਿੰਦੇ ਪੰਜਾਬ ਦੀ ਤਾਂ ਹੈਗੀਆਂ ਅਤੇ ਬਾਕੀ ਬਹੁਤ ਖੁਸ਼ ਨਸੀਬ ਹਾਂ ਅਸੀਂ ਜਿਹੜਾ ਇੱਥੇ ਆ ਕੇ ਸਾਰਾ ਦੇਖ ਸਕੇ ਅਤੇ ਜਿਹਨਾਂ ਨੂੰ ਕਦੇ ਸੁਣਦੇ ਸੀ ਪੜ੍ਹਦੇ ਸੀ ਕਦੇ ਹੈ ਨਾ ਤੇ ਬਾਈ ਨਾਸਰ ਹੋਣੇ ਨਾਲ ਜੰਡ ਜਾ ਵੀ ਇਹੀ ਸੁਣਿਆ ਸੀ ਵੀ ਕੋਈ ਜੰਡ ਸੀ ਵੀ ਕੋਈ ਜੰਡ ਸੀ ਮੈਂ ਕਿਹਾ ਕੱਟ ਵੱਢ ਦਿੱਤਾ ਹੋਣਾ ਸਹੀ ਗੱਲ ਹੈ ਹੈ ਇਹ ਸੀ ਸਾਡਾ ਅੱਜ ਦਾ ਵਲੌਗ ਅੱਜ ਦਾ ਵਲੌਗ ਵਾਹ ਮਜ਼ੇਦਾਰ ਆ ਬਹੁਤ ਬਾਈ ਬਹੁਤ ਵਧੀਆ ਰਿਹਾ ਸਫ਼ਰ ਅੱਜ ਵੇਖਿਆ ਗੁੜ ਬਹੁਤ ਖਾਦਾ ਸਾਰਾ ਕੁਝ ਹਿਸਟੋਰੀਕਲ ਸੀ ਪੰਜਾਬ ਦਾ ਕਲਚਰ ਦੇਖਿਆ ਤੇ ਪੁਰਾਣਾ ਪੰਜਾਬ ਯਾਦ ਕੀਤਾ ਰਿਵਾਈਵ ਕੀਤਾ ਉਹ ਚੀਜ਼ ਨੂੰ ਫੀਲ ਕੀਤਾ ਹੈ ਨਾ ਕਿਆ ਬਾਤ ਸੀ ਡਸਟ ਦੇਖੀ ਜਦੋਂ ਲਾਈਕ ਅਸੀਂ ਕਲਚਰ ਨੂੰ ਮਿਸ ਕਰਦੇ ਸੀ ਨਾ ਜਿਹੜਾ ਪੁਰਾਣਾ ਕਲਚਰ ਤੇ ਉਹ ਅਸੀਂ ਖੁਦ ਫੀਲ ਕੀਤਾ ਹੈ ਨਾ ਬੜਾ ਚੰਗਾ ਲੱਗਿਆ ਮੈਂ ਦੱਸਣਾ ਸੀ ਵਲੌਗ ਵੀਡੀਓ 'ਚ ਇਹ ਤੇ ਫੈਸਲਾਬਾਦ ਲੈਲਪੁਰ ਦਾ ਸਰਾਊਂਡਿੰਗ ਆ ਹਾਂਜੀ ਇੱਥੇ ਬਹੁਤ ਕੁਛ ਆ ਵੇਖਣ ਵਾਲਾ ਜਿਹੜਾ ਤੁਸੀਂ ਪੁਰਾਣਾ ਪੰਜਾਬ ਕਹਿੰਦੇ ਜੇ ਸਾਨੂੰ ਇਹ ਨਵੀਆਂ ਚੀਜ਼ਾਂ ਨਹੀਂ ਲੱਗਦੀਆਂ ਤੁਹਾਡੇ ਲਈ ਆਮ ਹੈ ਤੁਸੀਂ ਇੱਥੇ ਵਿਚਰਦੇ ਹੋ ਆਮ ਜੀ ਗੱਲ ਹੈ ਤੁਸੀਂ ਮੈਂ ਸੁਣ ਕੇ ਹੈਰਾਨ ਹੁੰਦਾ ਵੀ ਕਹਿੰਦੇ ਵੀ ਸਾਡੇ ਹੈ ਨਹੀਂ ਮਤਲਬ ਵੀ ਤੁਸੀਂ ਥੋੜਾ ਜਿਹਾ ਫਾਸਟ ਅੱਗੇ ਲੰਘੇ ਹਾਂਜੀ ਥੋੜਾ ਜਿਹਾ ਤੇ ਬਾਕੀ ਅੱਗੇ ਹੋਰ ਪਿੰਡਾਂ 'ਚ ਤੁਹਾਨੂੰ ਲੈ ਕੇ ਜਾਣਾ ਹਾਂਜੀ ਉੱਥੇ ਇਹਦੇ ਨਾਲ ਵੀ ਪੁਰਾਣਾ ਕਲਚਰ ਬਹੁਤ ਬੱਤੀ ਬੁੱਤੀ ਨਹੀਂ ਹੈਗੀ ਮੋਸਕੀਟੋ ਬਹੁਤ ਆਉਣੇ ਮੋਸਕੀਟੋ ਟਿਊਬਸ ਲੈ ਕੇ ਜਾਣੀ ਮੈਂ ਜਿੱਦਾਂ ਫਿਰ ਉਹਦਾ ਪੰਜਾਬੀ ਟਰੈਵਲ ਕਪਲ ਦੇ ਨਾਲ ਪੰਜਾਬੀ ਟਰੈਵਲ ਕਪਲ ਨੂੰ ਸਬਸਕ੍ਰਾਈਬ ਕਰ ਲਿਓ ਨਾਸਰ ਢਿੱਲੋਂ ਬਾਈ ਨੂੰ ਨਹੀਂ ਦੇਖਣਾ ਆਪਣੀ ਪ੍ਰਮੋਸ਼ਨ ਕਰਦੀ ਬਾਈ ਤੇ ਬਾਈ ਸੱਚੀ ਦੋਨੇ ਜਾਣੇ ਦੇਖਦੇ ਰਹੇ ਵਲੌਗ ਤੇ ਤੁਹਾਨੂੰ ਕਿਉਂਕਿ ਜਿਹੜਾ ਬਾਈ ਬਣਾਉਂਦੇ ਇਹਨਾਂ ਦਾ ਕੁਛ ਅਲੱਗ ਸਟਾਈਲ ਆ ਵਲੌਗਿੰਗ ਕਰਨ ਦਾ ਸਾਨੂੰ ਨਾਲ ਰਹਿ ਕੇ ਪਤਾ ਲੱਗਿਆ ਸ਼ੁਗਲ ਮੇਲਾ ਵੱਧ ਹੁੰਦਾ ਇੱਧਰ ਅੱਜ ਬਣਿਆ ਕੀ ਆ ਭਲਾ ਉਹ ਜੋ ਚੀਜ਼ਾਂ
ਜੋ ਚੀਜ਼ਾਂ ਤੁਹਾਨੂੰ ਇੱਧਰ ਵੇਖਣ ਨੂੰ ਨਹੀਂ ਲੱਭਣੀ ਇੱਧਰ ਲੱਭ ਜਾਣੀ, ਇੱਧਰ ਲੱਭਣੀ ਉੱਧਰ ਲੱਭ ਜਾਣੀ, ਆਹੋ ਉੱਧਰ ਨਹੀਂ ਲੱਭਣੀ, ਕਿਉਂਕਿ ਸਾਡਾ ਨਾ ਜਿਹੜਾ ਵਲੌਗ ਹੁੰਦਾ ਅਸਲ 'ਚ ਮੇਰਾ ਨੇਚਰ ਹੀ ਐਵੇਂ ਦਾ, ਮੈਂ ਥੋੜ੍ਹਾ ਸੀਰੀਅਸ ਟਾਈਪ ਵਲੌਗ ਬਣਾਉਂਦਾ ਹੈ, ਅਤੇ ਅਸੀਂ ਮੈਂ ਜਿੰਨਾ ਅਸੀਂ ਸੀਰੀਅਸ ਕੰਟੈਂਟ ਬਣਾਇਆ ਹੋਰ ਕਿਸੇ ਬਣਾਇਆ ਨਹੀਂ ਹੋਣਾ। ਬਾਈ ਪਤਾ ਕੀ ਹੈ, ਮੈਂ ਅਜੇ ਉੱਥੇ ਪਹੁੰਚੂੰਗਾ, ਇਹ 2014 ਦੇ ਇਹਨਾਂ ਨੇ 2014 ਚੈਨਲ ਬਣਾਇਆ, ਉਦੋਂ ਦੇ ਸ਼ੁਰੂ ਕਰਦੇ ਇਹਨਾਂ ਨੇ ਪਾਤੀ ਕੋਈ ਹਜ਼ਾਰਾਂ ਵੀਡੀਓ, ਮੈਂ ਤਾਂ ਹਜੇ ਬਾਈ ਤੁਹਾਡਾ ਚੇਲਿਆਂ ਦੇ ਬਰਾਬਰ ਵੀ ਨਹੀਂ, ਪਤਾ ਬਹੁਤ ਥੱਲੇ ਆ। ਇਹ ਆ ਨਾ, ਹਾਂਜੀ ਮੈਨੂੰ ਵੀ ਆਉਂਦੇ ਲੋਕ ਹੋਣ, ਹੁਣ ਚਲੋ ਥੋੜ੍ਹੇ ਜਿਹੇ ਯੂਜ਼ ਟੂ ਹੋ ਗਏ, ਹਾਂਜੀ ਵੀ ਤੁਸੀਂ ਤਾਂ ਬੜਾ ਸੀਰੀਅਸ ਕੰਟੈਂਟ ਬਣਾਉਂਦੇ, ਵੈਸੇ ਅਸੀਂ ਆਪਸੀ ਸ਼ੁਗਰ ਮੇਲਾ ਕਰਦੇ ਰਹੀਦਾ, ਅੱਛਾ, ਲੇਕਿਨ ਕੈਮਰੇ ਸਾਹਮਣੇ ਸਾਡੀਆਂ ਵੀਡੀਓਜ਼ ਉੱਦਾਂ ਦੀਆਂ ਹੁੰਦੀਆਂ, ਸਾਰਿਆਂ ਨੇ ਵੀ ਤੁਸੀਂ ਰੋਣੇ ਧੋਣੇ ਵਾਲੀਆਂ ਪਾਉਂਦੇ ਰਹਿੰਦੇ, ਹੁਣ ਥੋੜ੍ਹਾ ਜਿਹਾ ਅਸੀਂ ਉਹ ਵੀ ਨਾਲ ਨਾਲ ਕਰੀ ਦੀਆਂ, ਨਾਲ ਪਾਰਟੀਸ਼ਨ ਵਾਲੀਆਂ, ਨਾਲ ਸ਼ੁਗਰ ਮੇਲੇ ਵਾਲੀਆਂ, ਸਹੀ ਹੈ, ਅਤੇ ਲੋਕ ਵਲੌਗ ਜਿਹੜੇ ਪਸੰਦ ਕਰਦੇ। ਸੋ ਮਿਲਦੇ ਹਾਂ ਜੀ ਨਵੇਂ ਵਲੌਗ ਚ ਨਵੀਂ ਵੀਡੀਓ ਦੇ ਨਾਲ, ਗੁੱਡ ਬਾਏ, ਸਤਿ ਸ੍ਰੀ ਅਕਾਲ, ਰੱਬ ਰੱਖ। ਐਵੇਂ ਕਹਿ ਬਾਣਾਸ ਨੇ ਨਹੀਂ ਚੁੱਪ ਕਰਨਾ, ਮੈਂ ਬੰਦ ਕਰਦਾ, ਚਲੋ ਜੀ ਮੈਂ ਰਹਿ ਗਿਆ।